ਹਾਂਜੀ ਦੋਸਤੋ, ਮੈਂ ਪੂਰੀ ਉਮੀਦ ਕਰਦਾ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਤਾਂ PSSB ਦੇ ਇਗਜ਼ਾਮ ਚੱਲ ਰਹੇ ਨੇ, ਜੋ ਕਿ JEE ਦੇ ਇਗਜ਼ਾਮ ਨੇ। ਤਾਂ ਇਹ ਜੋ ਇਗਜ਼ਾਮ ਨੇ, ਇਹ 20 ਅਤੇ 21 ਤਰੀਕ, ਮਤਲਬ ਕੱਲ੍ਹ ਅਤੇ ਅੱਜ ਹੋ ਕੇ ਹਟੇ ਨੇ। ਤਾਂ ਇਹਨਾਂ ਇਗਜ਼ਾਮਸ ਦੇ ਵਿੱਚ ਆਪਾਂ ਨੂੰ ਇੱਕ ਵੱਖਰੀ ਚੀਜ਼ PSSB ਦੇ ਦੁਆਰਾ ਵੇਖਣ ਨੂੰ ਮਿਲੀ ਹੈ। ਉਹ ਇਹ ਹੈ ਕਿ ਇਹਨਾਂ ਇਗਜ਼ਾਮਸ ਦੇ ਜੋ ਕੁਸ਼ਚਨ ਪੇਪਰ ਸੀਗੇ, ਉਹ ਕੈਂਡੀਡੇਟਸ ਦੇ ਰੱਖ ਲਏ ਗਏ ਨੇ, ਅਤੇ ਕੈਂਡੀਡੇਟਸ ਨੂੰ ਘਰ ਲਿਜਾਣ ਲਈ ਕੁਸ਼ਚਨ ਪੇਪਰ ਨਹੀਂ ਦਿੱਤੇ ਗਏ। ਤਾਂ ਇਸੇ ਕਰਕੇ ਕਾਫੀ ਸਾਰੇ ਕੈਂਡੀਡੇਟਸ ਜਾਣਨਾ ਚਾਹੁੰਦੇ ਨੇ ਕਿ ਇਹ ਜੋ ਇਗਜ਼ਾਮ ਹੋ ਕੇ ਹਟੇ ਨੇ, ਇਹਨਾਂ ਦੇ ਵਿੱਚ ਕੀ ਕੁਸ਼ਚਨ ਪੁੱਛੇ ਗਏ ਸੀਗੇ PSSB ਦੇ ਦੁਆਰਾ, ਤਾਂ ਕਿ ਜੋ ਉਹਨਾਂ ਦਾ ਇਗਜ਼ਾਮ 28 ਤਰੀਕ ਨੂੰ ਹੋਣ ਜਾ ਰਿਹਾ ਸੀਨੀਅਰ ਅਸਿਸਟੈਂਟ ਦਾ, ਉਸ ਦੀ ਉਹ ਤਿਆਰੀ ਉਸ ਅਕੋਰਡਿੰਗ ਕਰ ਸਕਣ। ਤਾਂ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਇਹ ਜੋ ਇਗਜ਼ਾਮਸ ਨੇ, ਇਹ ਨਿਲਟ ਜੋ ਹੈ ਉਹਨਾਂ ਦੁਆਰਾ ਲਿੱਤਾ ਜਾ ਰਿਹਾ, ਠੀਕ ਹੈ। ਤਾਂ ਇਹ JEE ਦੇ ਇਗਜ਼ਾਮ ਨਿਲਟ ਦੁਆਰਾ ਲਿੱਤੇ ਜਾ ਰਹੇ ਨੇ, ਅਤੇ ਇਹਦੇ ਵਿੱਚ ਕੁਛ ਪੋਰਸ਼ਨ ਜੋ ਹੈ ਉਹ ਟੈਕਨੀਕਲ ਪੋਰਸ਼ਨ ਸੀਗਾ, ਅਤੇ ਕੁਛ ਜੋ ਪੋਰਸ਼ਨ ਸੀਗਾ ਉਹ ਨੋਨ ਟੈਕਨੀਕਲ ਪੋਰਸ਼ਨ ਸੀਗਾ। ਅਤੇ ਆਪਣੇ ਸੀਨੀਅਰ ਅਸਿਸਟੈਂਟ ਇਗਜ਼ਾਮ ਦੇ ਵਿੱਚ ਨੋਨ ਟੈਕਨੀਕਲ ਵਾਲਾ ਪੋਰਸ਼ਨ ਹੀ ਆਉਣਾ। ਤਾਂ ਇਹ ਨੋਨ ਟੈਕਨੀਕਲ ਵਾਲੇ ਕਿਹੜੇ ਕੁਸ਼ਚਨ ਪੁੱਛੇ ਗਏ ਨੇ, ਇਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ। ਅਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੋ ਸਕਦਾ ਕਿ ਕੁਸ਼ਚਨ ਪੇਪਰ ਤੁਹਾਨੂੰ ਹੁਣ ਤਾਂ ਨਹੀਂ ਦਿੱਤਾ ਗਿਆ, ਬਟ ਜਦੋਂ ਆਂਸਰ ਕੀ ਅਪਲੋਡ ਹੋਊਗੀ ਅਤੇ ਓਬਜੈਕਸ਼ਨ ਲਈ PSSB ਦੁਆਰਾ ਉਹਨਾਂ ਦੀ ਵੈਬਸਾਈਟ ਦੇ ਉੱਤੇ ਅਪਲੋਡ ਕੀਤਾ ਜਾਊਗਾ, ਤਾਂ ਉਸ ਸਮੇਂ ਹੋ ਸਕਦਾ ਕਿ ਕੁਸ਼ਚਨ ਪੇਪਰ ਵੀ ਉੱਥੇ ਅਪਲੋਡ ਕੀਤਾ ਜਾਵੇ, ਹੈ ਨਾ। ਜਿਵੇਂ ਕਿ ਆਪਾਂ ਚੰਡੀਗੜ੍ਹ ਦੇ ਇਗਜ਼ਾਮਸ ਦੇ ਵਿੱਚ ਵੀ ਵੇਖਣ ਨੂੰ ਆਪਾਂ ਨੂੰ ਮਿਲਦਾ ਕਿ ਕੁਸ਼ਚਨ ਪੇਪਰ ਬਾਅਦ ਦੇ ਵਿੱਚ ਅਪਲੋਡ ਹੁੰਦਾ ਹੁੰਦਾ, ਹੈ ਨਾ। ਤਾਂ ਇੱਦਾਂ ਹੋ ਸਕਦਾ ਕਿ ਕੁਸ਼ਚਨ ਪੇਪਰ ਤੁਹਾਡਾ ਬਾਅਦ 'ਚੋਂ ਅਪਲੋਡ ਹੋਵੇ। ਫਿਲਹਾਲ ਆਪਾਂ ਇਸ ਬਾਰੇ ਕੁਛ ਵੀ ਨਹੀਂ ਕਹਿ ਸਕਦੇ, ਮੇਰਾ ਖੁਦ ਦਾ ਅੰਦਾਜ਼ਾ ਇੱਕ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਜੋ ਇਗਜ਼ਾਮ ਹੋਏ ਨੇ 20 ਅਤੇ 21 ਤਰੀਕ ਨੂੰ, ਇਸ ਦੇ ਵਿੱਚ ਕਿਹੜੇ ਕਿਹੜੇ ਕੁਸ਼ਚਨ ਪੁੱਛੇ ਗਏ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮੋਰਨਿੰਗ ਸ਼ਿਫਟ ਦੇ ਵਿੱਚ ਜੋ PSSB ਨੇ ਕੁਸ਼ਚਨ ਪੁੱਛੇ ਸੀਗੇ ਉਹ ਮੈਂ ਤੁਹਾਨੂੰ ਦੱਸ ਦਿੰਦਾ, ਅਤੇ ਫਿਰ ਉਸ ਤੋਂ ਬਾਅਦ ਆਪਾਂ ਜੋ 21 ਦੇ ਵਿੱਚ ਈਵਨਿੰਗ ਨੂੰ ਕੁਸ਼ਚਨ ਪੁੱਛੇ ਗਏ ਨੇ ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਸਭ ਤੋਂ ਜੋ ਪਹਿਲਾ ਕੁਸ਼ਚਨ ਪੁੱਛਿਆ ਗਿਆ ਸੀਗਾ ਉਹ ਸੀਗਾ ਕਿ ਯੂਨੈਸਕੋ ਦੁਆਰਾ ਸਿਟੀ ਆਫ ਮਿਊਜ਼ਿਕ ਕਿਸ ਨੂੰ ਘੋਸ਼ਿਤ ਕੀਤਾ ਗਿਆ। ਵੈਸੇ ਇਹ ਦੋ ਸਿਟੀਜ਼ ਨੂੰ ਯੂਨੈਸਕੋ ਦੇ ਦੁਆਰਾ ਐਡ ਕੀਤਾ ਗਿਆ ਸੀਗਾ ਕ੍ਰੀਏਟਿਵ ਸਿਟੀਜ਼ ਦੇ ਵਿੱਚ। ਤਾਂ ਉਹਦੇ ਵਿੱਚ ਇੱਕ ਸਿਟੀ ਆਫ ਮਿਊਜ਼ਿਕ ਸੀ ਅਤੇ ਇੱਕ ਸਿਟੀ ਆਫ ਲਿਟਰੇਚਰ ਸੀਗੀ। ਤਾਂ ਇਗਜ਼ਾਮ ਦੇ ਵਿੱਚ ਸਿਟੀ ਆਫ ਮਿਊਜ਼ਿਕ ਪੁੱਛਿਆ ਗਿਆ ਸੀਗਾ ਤਾਂ ਉਹ ਗਵਾਲੀਅਰ ਸੀਗਾ, ਅਤੇ ਇਹ ਕਰੰਟ ਅਫੇਅਰ ਦਾ ਕੁਸ਼ਚਨ ਸੀਗਾ। ਉਸੇ ਪ੍ਰਕਾਰ ਇੱਕ ਲਿਟਰੇਚਰ ਦੀ ਸਿਟੀ ਵੀ ਹੈ, ਇਹ ਇਗਜ਼ਾਮ ਦੇ ਵਿੱਚ ਤਾਂ ਨਹੀਂ ਇਹ ਪੁੱਛਿਆ ਗਿਆ ਸੀਗਾ, ਇਹ ਵਾਲਾ ਕੁਸ਼ਚਨ ਇਹ ਵਾਲਾ ਪੁੱਛਿਆ ਗਿਆ ਸੀਗਾ। ਸਿਟੀ ਆਫ ਲਿਟਰੇਚਰ ਸੀਗੀ ਕੋਜ਼ੀਖੋੜੇ, ਕੇਰਲਾ ਦੀ ਇੱਕ ਜਗ੍ਹਾ, ਠੀਕ ਹੈ, ਕੋਜ਼ੀਖੋੜੇ। ਤਾਂ ਇਹਨੂੰ ਮਤਲਬ ਕਿ ਐਡ ਕੀਤਾ ਗਿਆ ਸੀਗਾ, ਠੀਕ ਹੈ। ਉਸ ਤੋਂ ਬਾਅਦ ਅਗਲਾ ਕੁਸ਼ਚਨ ਪੁੱਛਿਆ ਗਿਆ ਸੀਗਾ ਕਿ ਹਜ਼ੂਰ ਸਾਹਿਬ ਜੋ ਹੈ, ਹਜ਼ੂਰ ਸਾਹਿਬ ਇਹ ਕਿਹੜੀ ਨਦੀ ਦੇ ਕਿਨਾਰੇ ਦੇ ਉੱਤੇ ਸਿਚੁਏਟਡ ਹੈ। ਤਾਂ ਇਹ ਕੁਸ਼ਚਨ ਇਹਦਾ ਕਰੈਕਟ ਆਂਸਰ ਬਣਦਾ ਸੀਗਾ ਗੋਦਾਵਰੀ ਰਿਵਰ ਦੇ, ਹੈ ਨਾ, ਗੋਦਾਵਰੀ ਰਿਵਰ ਦੇ ਕਿਨਾਰੇ ਦੇ ਉੱਤੇ, ਕੰਢੇ ਦੇ ਉੱਤੇ ਇਹ ਬਣਿਆ ਹੋਇਆ ਹਜ਼ੂਰ ਸਾਹਿਬ, ਠੀਕ ਹੈ। ਉਸ ਤੋਂ ਨੀਰਜ ਚੋਪੜਾ ਜੋ ਨੇ, ਇਹ ਕਿਸ ਗੇਮ ਨਾਲ ਐਸੋਸੀਏਟਡ ਨੇ, ਤਾਂ ਇਹ ਨੇ ਜੈਵਲਿਨ ਥਰੋ ਦੇ ਨਾਲ ਰਿਲੇਟਡ। ਤਾਂ ਤੀਜਾ ਇਹ ਕੁਸ਼ਚਨ ਪੁੱਛਿਆ ਗਿਆ ਸੀਗਾ, GK ਦੇ ਹੋਰ ਕਿਹੜੇ ਕੁਸ਼ਚਨ ਪੁੱਛੇ ਗਏ ਸੀ। ਤਾਂ ਉਹਦੇ ਵਿੱਚ ਪੁੱਛਿਆ ਗਿਆ ਸੀਗਾ ਕਿ ਹਿਊਮਨ ਰਾਈਟਸ ਡੇ ਕਦੋਂ ਮਨਾਇਆ ਜਾਂਦਾ। ਤਾਂ ਹਿਊਮਨਸ ਰਾਈਟਸ ਡੇ ਮਨਾਇਆ ਜਾਂਦਾ 10 ਦਸੰਬਰ ਨੂੰ, ਇਹ ਵੀ ਕੁਸ਼ਚਨ ਪੁੱਛਿਆ ਗਿਆ ਸੀਗਾ। ਉਸ ਤੋਂ ਬਾਅਦ ਇੱਕ ਕੁਸ਼ਚਨ ਪੁੱਛਿਆ ਗਿਆ ਸੀਗਾ, ਰੂਪਨਗਰ ਕਿਸ ਦੇ ਦੁਆਰਾ ਐਗਜ਼ਾਵੇਟ ਕੀਤਾ ਗਿਆ, ਠੀਕ ਹੈ। ਰੂਪਨਗਰ ਮਤਲਬ ਇੱਕ ਹੜੱਪਨ ਸਾਈਟ ਹੈ ਰੂਪਨਗਰ, ਉਹ ਕਿਸ ਦੇ ਦੁਆਰਾ ਐਗਜ਼ਾਵੇਟ ਕੀਤੀ ਗਈ ਸੀ। ਤਾਂ ਇਹ ਕੀਤੀ ਗਈ ਸੀ YD ਸ਼ਰਮਾ ਦੇ ਦੁਆਰਾ, ਹੈ ਨਾ। ਤਾਂ ਇਹ ਕੁਸ਼ਚਨ ਕੁਛ ਜੋ ਪੁੱਛੇ ਗਏ ਸੀਗੇ। ਇੱਕ ਕੁਸ਼ਚਨ ਪੁੱਛਿਆ ਗਿਆ ਸੀਗਾ, ਵਿਸ਼ਨੂੰ ਸਾਈ ਕਿਸ ਜੋ ਸਟੇਟ ਹਾਊਸ ਦੇ CM ਬਣੇ ਨੇ, ਤਾਂ ਇਹ ਛੱਤੀਸਗੜ੍ਹ ਦੇ ਬਣੇ ਨੇ। ਤਾਂ ਇਹ ਵੀ ਇੱਕ ਕੁਸ਼ਚਨ ਸੀਗਾ। ਇੱਕ ਸੀਗਾ ਭਗਤੀ ਮੂਵਮੈਂਟ ਜੋ ਹੈ, ਇਸ ਦੇ ਜੋ ਪੰਜਾਬ ਦੇ ਵਿੱਚ ਇਨੀਸ਼ੀਏਟਰ ਨੇ ਕੌਣ, ਮਤਲਬ ਕਿ ਇਹਨਾਂ ਦੇ
ਜਿਨ੍ਹਾਂ ਨੇ ਇਸ ਨੂੰ ਇਨੀਸ਼ੀਏਟ ਕੀਤਾ ਸੀ ਭਗਤੀ ਮੂਵਮੈਂਟ ਨੂੰ ਪੰਜਾਬ ਦੇ ਵਿੱਚ, ਤਾਂ ਇਹਦਾ ਆਂਸਰ ਬਣਦਾ ਸੀ ਗੁਰੂ ਨਾਨਕ ਦੇਵ ਜੀ। ਇਹ ਵੀ ਇੱਕ ਕੁਐਸਚਨ ਪੁੱਛਿਆ ਗਿਆ ਸੀਗਾ। ਇਸ ਤੋਂ ਇਲਾਵਾ ਇੱਕ PM ਜਨਮਨ ਯੋਜਨਾ ਨਾਲ ਰਿਲੇਟਡ ਕੁਐਸਚਨ ਸੀਗਾ, ਜੋ ਕਿ ਟ੍ਰਾਈਬਲ ਲੋਕਾਂ ਦੇ ਨਾਲ ਰਿਲੇਟਡ ਇੱਕ ਸਕੀਮ ਹੈ। ਇਸ ਰਿਲੇਟਡ ਵੀ ਇੱਕ ਕੁਐਸਚਨ ਪੁੱਛਿਆ ਗਿਆ ਸੀਗਾ। ਇੱਕ ਫਾਦਰ ਆਫ AI ਕੰਪਿਊਟਰ ਦਾ ਕੁਐਸਚਨ ਪੁੱਛਿਆ ਗਿਆ ਸੀਗਾ ਕਿ ਫਾਦਰ ਆਫ AI ਕੌਣ ਨੇ, ਤਾਂ ਇਹ ਸੀਗੇ ਜੌਨ ਮਕਾਰਥੀ। ਠੀਕ ਹੈ, ਤਾਂ ਇਹ ਵੀ ਇੱਕ ਕੁਐਸਚਨ ਪੁੱਛਿਆ ਗਿਆ ਸੀਗਾ। ਠੀਕ ਹੈ, ਤਾਂ ਇਸ ਤੋਂ ਇਲਾਵਾ ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਲੈਕਟ੍ਰੀਕਲ ਦਾ ਜੋ ਇਗਜ਼ਾਮ ਈਵਨਿੰਗ ਦੇ ਵਿੱਚ ਹੋ ਕੇ ਹਟਿਆ 21 ਤਰੀਕ ਨੂੰ, ਉਸ ਦੇ ਵਿੱਚ ਕਿਹੜੇ ਕੁਐਸਚਨ ਪੁੱਛੇ ਗਏ ਨੇ। ਤਾਂ ਈਵਨਿੰਗ ਦੇ ਵਿੱਚ ਜੋ ਪੇਪਰ ਹੋਇਆ ਉਸ ਦੇ ਵਿੱਚ ਇੱਕ ਕੁਐਸਚਨ ਪੁੱਛਿਆ ਗਿਆ ਸੀਗਾ ਕਿ ਮੁਗਲ ਕਿਹੜਾ ਸੀਗਾ, ਮੁਗਲ ਰਾਜਾ ਕਿਹੜਾ ਸੀਗਾ ਜਿਹਨੇ ਪੰਜਾਬ ਨੂੰ 2 ਪ੍ਰੋਵਿੰਸਿਸ ਦੇ ਵਿੱਚ ਡਿਵਾਈਡ ਕੀਤਾ ਸੀ, ਤਾਂ ਇਹਦਾ ਕਰੈਕਟ ਆਂਸਰ ਅਕਬਰ ਬੰਦ ਹੈ। ਉਸ ਤੋਂ ਕਿਹੜਾ ਦਰਿਆ ਪੰਜਾਬ ਦੇ ਵਿੱਚ ਨਹੀਂ ਵਗਦਾ, ਇਹ ਵੀ ਇੱਕ ਕੁਐਸਚਨ ਪੁੱਛਿਆ ਗਿਆ ਸੀਗਾ, ਕਿਹੜਾ ਰੀਵਰ ਪੰਜਾਬ ਦੇ ਵਿੱਚ ਨਹੀਂ ਵਗਦਾ। ਹੁਣ ਕੈਂਡੀਡੇਟ ਨੇ ਜਿਹਨੇ ਮੈਨੂੰ ਇਹ ਕੁਐਸਚਨ ਦੱਸਿਆ, ਉਹਨੇ ਮੈਨੂੰ ਆਪਸ਼ਨਸ ਨਹੀਂ ਦੱਸੀਆਂ, ਤਾਂ ਇਹਦੇ ਵਿੱਚ ਜੋ ਰੀਵਰਸ ਨੇ, 3 ਰੀਵਰਸ ਜੋ ਅੱਜ ਦੇ ਪੰਜਾਬ 'ਚ ਵਗਦੇ ਨੇ ਉਹ ਹੋਣਗੇ, ਅਤੇ ਚੌਥੀ ਆਪਸ਼ਨ ਹੋ ਸਕਦਾ ਕਿ ਪੰਜਾਬ ਦੇ ਵਿੱਚ ਜੋ ਦਰਿਆ ਨਹੀਂ ਵਗਦਾ ਜਿਵੇਂ ਚਨਾਬ ਅਤੇ ਜੇਹਲਮ, ਉਹ ਆਪਸ਼ਨ ਦੇ ਵਿੱਚ ਹੋਣ। ਤਾਂ ਇਹ ਕੁਐਸਚਨ ਇੱਕ ਪੁੱਛਿਆ ਗਿਆ ਸੀਗਾ ਇਸ ਰਿਲੇਟਡ। ਅਤੇ ਉਸ ਤੋਂ ਬਾਅਦ ਤੀਜਾ ਕੁਐਸਚਨ ਪੁੱਛਿਆ ਗਿਆ ਸੀਗਾ ਕਿ ਕਿਹੜੇ ਸਿੱਖ ਗੁਰੂ ਨੇ ਜਿਨ੍ਹਾਂ ਦਾ ਨਾਮ ਭਾਈ ਲਹਿਣਾ ਜੀ ਹੈ। ਠੀਕ ਹੈ, ਤਾਂ ਭਾਈ ਲਹਿਣਾ ਜੀ ਕਿਹੜੇ ਸਿੱਖ ਗੁਰੂ ਦਾ ਨਾਮ ਹੈ, ਤਾਂ ਇਹ ਗੁਰੂ ਅੰਗਦ ਦੇਵ ਜੀ ਦਾ ਨਾਮ ਹੈ। ਠੀਕ ਹੈ, ਤਾਂ ਇਹ ਵੀ ਇੱਕ ਕੁਐਸਚਨ ਪੁੱਛਿਆ ਗਿਆ ਸੀਗਾ। ਆਦਿ ਗ੍ਰੰਥ ਕਦੋਂ ਬਣ ਕੇ ਕੰਪਲੀਟ ਹੋਇਆ, ਆਦਿ ਗ੍ਰੰਥ ਇਹ ਕਦੋਂ ਬਣ ਕੇ ਕੰਪਲੀਟ ਹੋਇਆ, ਤਾਂ ਇਹ ਬਣ ਕੇ ਕੰਪਲੀਟ ਹੋਇਆ 1604 ਈਸਵੀ ਦੇ ਵਿੱਚ। ਤਾਂ ਆਦਿ ਗ੍ਰੰਥ ਨਾਲ ਰਿਲੇਟਡ ਇੱਕ ਕੁਐਸਚਨ ਸੀਗਾ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। 5ਵਾਂ ਕੁਐਸਚਨ ਜੋ ਪੁੱਛਿਆ ਗਿਆ ਸੀਗਾ ਵਰਲਡ ਕੱਪ ਨਾਲ ਰਿਲੇਟਡ ਸੀਗਾ ਕਿ ਵਰਲਡ ਕੱਪ 2023 ਦੇ ਵਿੱਚ ਮੈਕਸੀਮਮ ਵਿਕਟਸ ਕਿਹੜੇ ਪਲੇਅਰ ਨੇ ਲਿੱਤੀਆਂ। ਤਾਂ ਇੰਡੀਅਨ ਪਲੇਅਰ ਜੋ ਸੀਗਾ ਉਹ ਮੁਹੰਮਦ ਸ਼ਮੀ ਸੀਗਾ। ਅਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਕਿ ਇੱਕ ਵਰਡ ਰਿਲੇਟਡ ਕੁਐਸਚਨ ਸੀਗਾ ਕਿ MS ਵਰਡ ਦੀ ਐਕਸਟੈਂਸ਼ਨ ਕੀ ਹੈ, ਤਾਂ ਡੋਕ ਐਕਸ ਇਹਦਾ ਆਂਸਰ ਬਣਦਾ ਕਰੈਕਟ। ਅਤੇ ਉਸ ਤੋਂ ਬਾਅਦ ਇੱਕ ਪੁੱਛਿਆ ਗਿਆ ਸੀਗਾ ਕਿ ਫਾਸਟੈਸਟ ਮੈਮਰੀ ਕਿਹੜੀ ਹੈ, ਤਾਂ ਇਹ ਕੈਚੇ ਮੈਮਰੀ ਹੁੰਦੀ ਹੈ। ਜੇ ਆਪਸ਼ਨ 'ਚ ਕੈਚੇ ਨਹੀਂ ਸੀਗਾ ਅਤੇ ਰਜਿਸਟਰ ਸੀਗਾ, ਤਾਂ ਰਜਿਸਟਰ ਆਂਸਰ ਬਣਦਾ ਹੈ। ਜੇਕਰ ਦੋਨੋਂ ਆਪਸ਼ਨ ਦੇ ਵਿੱਚ ਸੀਗੇ, ਤਾਂ ਇਹਦਾ ਕਰੈਕਟ ਆਂਸਰ ਰਜਿਸਟਰ ਬਣਦਾ ਹੈ। ਠੀਕ ਹੈ, ਤਾਂ ਇਹ ਮਤਲਬ ਕੁਛ ਕੁਐਸਚਨ ਸੀਗੇ ਜਿਹੜੇ ਕਿ ਪੁੱਛੇ ਗਏ ਸੀਗੇ। ਅਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ 20 ਤਰੀਕ ਨੂੰ ਕਿਹੜੇ ਕੁਐਸਚਨ ਪੁੱਛੇ ਗਏ, ਤਾਂ ਇਹ ਮੈਂ ਤੁਹਾਨੂੰ ਜਿੰਨੇ ਵੀ ਕੁਐਸਚਨ ਦੱਸੇ 21 ਦੀ ਈਵਨਿੰਗ ਅਤੇ 21 ਦੀ ਮੋਰਨਿੰਗ ਨੂੰ ਪੁੱਛੇ ਗਏ ਕੁਐਸਚਨ ਨੇ। ਠੀਕ ਹੈ, PTRSSB ਦੇ ਦੁਆਰਾ ਜੋ ਅੱਜ ਪੇਪਰ ਹੋਇਆ ਉਸ ਦੇ ਕੁਐਸਚਨ ਨੇ। 20 ਵਾਲੇ ਕੁਐਸਚਨ ਮੈਨੂੰ ਬਹੁਤ ਥੋੜ੍ਹੇ ਮਿਲੇ ਸੀਗੇ, ਲੇਕਿਨ ਜੇਕਰ ਤੁਹਾਨੂੰ ਤੁਸੀਂ ਪੇਪਰ ਦਿੱਤਾ ਸੀਗਾ ਅਤੇ ਤੁਹਾਨੂੰ 20 ਵਾਲੇ ਕੁਐਸਚਨ ਯਾਦ ਨੇ ਕਿ 20 ਨੂੰ ਕਿਹੜੇ ਕੁਐਸਚਨ ਪੁੱਛੇ ਗਏ ਸੀਗੇ, ਅਤੇ ਕੁਛ ਇੱਦਾਂ ਦੇ ਕੁਐਸਚਨ ਜਿਹੜੇ ਕਿ ਮੈਂ ਨਹੀਂ ਕਵਰ ਕੀਤੇ ਇਸ ਦੇ ਵਿੱਚ 21 ਵਾਲੇ ਕੁਐਸਚਨ, ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਖਾਸ ਤੌਰ 'ਤੇ ਜਿਹੜੇ ਸਬਜੈਕਟ ਮੈਂ ਨਹੀਂ ਦੱਸੇ, ਜਿਵੇਂ ਕਿ ਇੰਗਲਿਸ਼ ਹੋ ਗਿਆ, ਪੰਜਾਬੀ ਹੋ ਗਿਆ, ਇਸ ਨਾਲ ਰਿਲੇਟਡ ਕਿਹੜੇ ਕੁਐਸਚਨ ਪੁੱਛੇ ਗਏ ਸੀਗੇ। ਠੀਕ ਹੈ, ਤਾਂ ਇਹ ਤੁਸੀਂ ਜ਼ਰੂਰ ਦੱਸੋ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ। ਬਾਕੀ ਉਮੀਦ ਕਰਦੇ ਹਾਂ ਕਿ ਕੁਐਸਚਨ ਪੇਪਰ ਜਲਦੀ ਵੈਬਸਾਈਟ ਦੇ ਉੱਤੇ ਅਪਲੋਡ ਹੋ ਜਾਊਗਾ, ਅਤੇ ਫਿਰ ਆਪਾਂ ਨੂੰ ਕਲੀਅਰ ਹੋ ਜਾਊਗਾ ਕਿ ਕਿਹੜੇ ਕਿਹੜੇ ਕੁਐਸਚਨ PTRSSB ਦੇ ਦੁਆਰਾ ਹੁਣ ਪੁੱਛੇ ਜਾ ਰਹੇ ਨੇ। ਠੀਕ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਥੈਂਕ ਯੂ।